ਹਾਂਜੀ ਮਿਸਟਰ ਪੇਂਡੂ ਟਰੈਕਟਰ ਮਾਡਲਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਦੇ ਆਈਕਨ ਨੂੰ ਪ੍ਰੈਸ ਕਰੋ ਸਾਡੀਆਂ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਵੇਖਣ ਲਈ। सत श्री अकाल जी सारिਆਂ ਨੂੰ। ਤੇ ਕੁਝ ਟਾਈਮ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਆ ਟਰੈਕਟਰ ਨੂੰ ਆਪਾਂ ਜਿਹੜਾ Amazon ਤੋਂ ਖਰੀਦ ਸਕਦੇ ਹਾਂ ਤੇ ਉਸ ਦੀ ਜਿਹੜੀ ਮੈਂ ਇੱਕ ਡਿਟੇਲ 'ਚ ਵੀਡੀਓ ਬਣਾਈ ਸੀਗੀ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਤੇ ਫਿਲਹਾਲ ਆਪਣੇ ਕੋਲ ਆ ਜਿਹੜਾ ਟਰੈਕਟਰ ਪਹੁੰਚ ਚੁੱਕਿਆ ਤੇ ਆਪਾਂ ਇਹਨੂੰ ਜਿਹੜਾ ਅਨਬਾਕਸਿੰਗ ਕਰਦੇ ਹਾਂ ਤੇ ਤੁਹਾਨੂੰ ਮੈਂ ਖੋਲ ਕੇ ਇਹਦਾ ਪ੍ਰਾਈਸ ਵਗੈਰਾ ਸਭ ਕੁਝ ਦੱਸਦਾ ਕਿ ਮੈਨੂੰ ਕਈ ਰੇਟ ਮਿਲਿਆ ਉਹ ਜਿਹੜਾ ਆਫਲਾਈਨ ਮਾਰਕੀਟ ਤੋਂ। ਤੇ ਉਸ ਤੋਂ ਇਲਾਵਾ ਤੁਹਾਨੂੰ ਖੋਲ ਕੇ ਵਿਖਾਊਂਗਾ ਸਾਰਾ ਇਸ ਦੇ ਵਿੱਚ ਕਿੱਡੀ ਮੋਟਰ ਯੂਜ਼ ਕੀਤੀ ਗਈ ਹੈ, ਕਿੰਨਾ ਕੁ ਪਾਵਰਫੁਲ ਹੈ ਤੇ ਕਿਸੇ ਕੰਮ ਦਾ ਹੈ ਇਸੇ ਕੰਡੀਸ਼ਨ 'ਚ ਜਿਵੇਂ ਪਿੱਛੋਂ ਕੰਪਨੀ ਲਵਾਇਆ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ ਟਰਾਲੀ ਤੇ ਉਹ ਸਭ ਤੁਹਾਨੂੰ ਇਸੇ ਵੀਡੀਓ 'ਚ ਦੱਸਾਂਗਾ ਮੈਂ। ਤੇ ਚਲੋ ਜੀ ਵੀਡੀਓ ਸ਼ੁਰੂ ਕਰਦੇ ਹਾਂ। ਜਿੱਦਾਂ ਕਿ ਤੁਸੀਂ ਵੇਖ ਲਿਆ ਜਿਹੜਾ ਆਪਣਾ ਟਰੈਕਟਰ ਹੈ ਉਹ ਇਸ ਤਰ੍ਹਾਂ ਚੱਲਦਾ ਹੈ। ਇਹਦੇ ਵਿੱਚ ਆਪਾਂ 3 ਸੈੱਲ ਪਾਏ ਨੇ, ਠੀਕ ਹੈ ਜੀ। ਤੇ ਇਸ ਦੇ ਵਿੱਚ ਆਪਣੀ ਜਿਹੜੀ ਬੈਟਰੀ ਹੈ 700 mAh ਦੀ ਬੈਟਰੀ ਹੈ ਜੀ। ਆਈ ਥਿੰਕ 4.8 ਵੋਲਟ ਦੀ ਜਿਹੜੀ ਬੈਟਰੀ ਇਹਦੇ ਵਿੱਚ ਯੂਜ਼ ਕੀਤੀ ਗਈ ਹੈ। ਤੇ ਬੈਟਰੀ ਥੋੜੀ ਜਿਹੀ ਡਾਊਨ ਹੈ, ਇਸ ਕਰਕੇ ਜਿਹੜੀ ਸਪੀਡ ਇਹਦੀ ਘੱਟ ਹੈ। ਵੈਸੇ ਇਹਦੀ ਕਾਫੀ ਸਪੀਡ ਹੈ, ਭੱਜਣ 'ਚ ਕਾਫੀ ਹੈ। ਤੇ ਪਰ ਜਿਹੜਾ ਪਾਵਰਫੁਲ ਆਪਾਂ ਜੇ ਕਹੀਏ ਤੇ ਇਹ ਨਹੀਂਗਾ, ਜਮਾਂ ਹੀ ਪਾਵਰਫੁਲ ਹੈ ਨਹੀਂਗਾ। ਤੁਸੀਂ ਇਹਦੇ ਪਿੱਛੇ ਜੇ ਖਾਲੀ ਟਰਾਲੀ ਵੀ ਥੋੜੀ ਜਿਹੀ ਭਾਰੀ ਪਾ ਦੋਗੇ ਤੇ ਇਹਨੇ ਨਹੀਂ ਖਿੱਚਣੀ। ਤੇ ਇਸ ਕਰਕੇ ਆਪਾਂ ਇਹਨੂੰ ਅਪਗ੍ਰੇਡ ਕਰਾਂਗੇ ਅੱਗੇ। ਤੇ ਫਿਲਹਾਲ ਤੁਹਾਨੂੰ ਮੈਂ ਖੋਲ ਕੇ ਵਿਖਾ ਦੇਣਾ ਸਾਰਾ ਇਸ ਦੇ ਵਿੱਚ ਮੋਟਰ ਕਿਹੜੀ ਯੂਜ਼ ਕੀਤੀ ਗਈ ਹੈ। ਤੇ ਅੱਗੇ ਆਉਣ ਵਾਲੀਆਂ ਵੀਡੀਓ 'ਚ ਆਪਾਂ ਮੋਟਰ ਵੀ ਬਦਲਾਂਗੇ ਤੇ ਜਿਹੜਾ ਇਹਦਾ ਰਿਮੋਟ ਆਪਾਂ ਉਹ ਵੀ ਚੇਂਜ ਕਰਾਂਗੇ। ਆਪਾਂ ਇਹਦੇ ਤੇ ਜਿਹੜਾ ਦੂਸਰਾ ਰਿਮੋਟ ਯੂਜ਼ ਕਰਾਂਗੇ ਤੇ ਉਹ ਅੱਗੇ ਆਉਣ ਵਾਲੀਆਂ ਵੀਡੀਓ 'ਚ ਆਊਗਾ। ਫਿਲਹਾਲ ਇਸ ਵੀਡੀਓ 'ਚ ਤੁਹਾਨੂੰ ਮੈਂ ਖੋਲ ਕੇ ਵਿਖਾ ਦੇਣਾ ਕਿ 2 ਮੋਟਰਾਂ ਯੂਜ਼ ਕੀਤੀਆਂ ਇਹਦੇ ਵਿੱਚ, ਕਿੱਡੀਆਂ ਨੇ, ਕਿਸ ਤਰ੍ਹਾਂ, ਕਿੰਨੇ ਗੇਅਰ ਯੂਜ਼ ਕੀਤੇ ਨੇ, ਉਹ ਸਭ ਤੁਹਾਨੂੰ ਇਸ ਵੀਡੀਓ 'ਚ ਅੱਗੇ ਪਤਾ ਲੱਗ ਜੂਗਾ। ਤੇ ਉਸ ਤੋਂ ਇਲਾਵਾ ਤੁਸੀਂ ਸਟੀਅਰਿੰਗ ਵੇਖ ਸਕਦੇ ਹੋ, ਬੈਟਰੀ ਥੋੜੀ ਜਿਹੀ ਡਾਊਨ ਹੈ, ਇਸ ਕਰਕੇ ਜਿਹੜਾ ਇਹ ਸਹੀ ਨਹੀਂ ਚੱਲ ਰਿਹਾ। ਵੈਸੇ ਬਹੁਤ ਵਧੀਆ, ਮੈਂ ਕੋਸ਼ਿਸ਼ ਕਰਦਾ ਦੂਸਰੀ ਬੈਟਰੀ ਪਾ ਕੇ ਤੁਹਾਨੂੰ ਜਿਹੜਾ ਵਿਖਾਉਂਦਾ ਵਾਂ। ਹਾਂਜੀ, ਆਨਲਾਈਨ ਇਸ ਟਰੈਕਟਰ ਦਾ ਪ੍ਰਾਈਸ ਜਿਹੜਾ Amazon ਜਾਂ ਫਲਿੱਪਕਾਰਟ ਤੇ ਲਗਭਗ 1200 ਤੋਂ ਜਿਹੜਾ 1300 ਰੁਪਏ ਦੱਸਿਆ ਗਿਆ ਉੱਥੇ, ਯਾਨੀ ਕਿ 1200 ਤੋਂ ਲੈ ਕੇ 1300 ਰੁਪਏ ਦੇ ਵਿੱਚ ਜਿਹੜਾ ਤੁਹਾਡੇ ਘਰੇ ਪਹੁੰਚ ਜੂਗਾ ਮਾਡਲ। ਤੇ ਜੇ ਤੁਸੀਂ ਇਹ ਮਾਡਲ ਆਫਲਾਈਨ ਮਾਰਕੀਟ ਚੋਂ ਕਿਸੇ ਟੋਏ ਸ਼ਾਪ ਤੋਂ ਲੈਂਦੇ ਹੋ ਤੇ ਇਹ ਤੁਹਾਨੂੰ ਆਸਾਨੀ ਨਾਲ ਮਿਲ ਜੂਗਾ। ਵੈਸੇ ਜਿਹੜੀ ਵੱਡੀ ਟੋਏ ਸ਼ਾਪ ਹੁੰਦੀ ਹੈ ਵੱਡੀ ਮਾਰਕੀਟ 'ਚ, ਉੱਥੋਂ ਤੁਹਾਨੂੰ ਜਿਹੜਾ ਇੱਦਾਂ ਦਾ ਮਾਡਲ ਮਿਲ ਜੂਗਾ 2 ਕਲਰ 'ਚ, ਇੱਕ ਆਹ ਤੇ ਇੱਕ ਜਿਹੜਾ ਰੈੱਡ ਕਲਰ ਹੈ, ਜਿਵੇਂ ਜਿੱਦਾਂ ਕਿ ਰਿਮੋਟ ਦਾ ਕਲਰ ਹੈ। ਇਹ ਦੋਨਾਂ ਕਲਰਾਂ 'ਚ ਤੁਹਾਨੂੰ ਮਿਲ ਜੂਗਾ। ਤੇ ਆਫਲਾਈਨ ਮਾਰਕੀਟ 'ਚ ਇਹਦਾ ਪ੍ਰਾਈਸ ਜਿਹੜਾ ਤੁਹਾਨੂੰ ਤਕਰੀਬਨ 800 ਤੋਂ 900 ਰੁਪਏ ਦੇ ਵਿੱਚ ਜਿਹੜਾ ਆਹ ਮਾਡਲ ਮਿਲ ਜੂਗਾ ਜੀ, ਠੀਕ ਹੈ। ਨੋਰਮਲ 1000 ਰੁਪਇਆ ਮੰਗਦੇ ਨੇ, ਪਰ ਜਿਹੜਾ ਤੁਸੀਂ 800 ਤੋਂ 900 ਦੇ ਵਿੱਚ ਜਿਹੜਾ ਇਹ ਖਰੀਦ ਸਕਦੇ ਹੋ ਤੇ ਤੁਹਾਨੂੰ ਮਿਲ ਜੂਗਾ। ਸੇਮ ਉਹੀ ਕੁਆਲਿਟੀ ਹੈ, ਉਹੀ ਮਾਡਲ ਹੁੰਦਾ, ਕੋਈ ਫਰਕ ਨਹੀਂ ਹੁੰਦਾ। ਜਿਹੜਾ ਆਨਲਾਈਨ Amazon ਤੋਂ ਆਉਣਾ ਉਹ ਵੀ ਇੱਦਾਂ ਦਾ ਹੀ ਹੈ ਤੇ ਜਿਹੜਾ ਤੁਸੀਂ ਆਫਲਾਈਨ ਖਰੀਦਣਾ ਉਹ ਵੀ ਇੱਦਾਂ ਦਾ ਹੀ ਹੈ। ਆ ਤੁਸੀਂ ਵੇਖ ਸਕਦੇ ਹੋ ਕਾਫੀ ਜਿਹੜੀ ਸ਼ੋਅ ਸੋਹਣੀ ਹੈ, ਪਰ ਜਿਹੜੀ ਪਾਵਰ ਹੈ ਨਹੀਂ ਇਹਦੇ 'ਚ ਇੰਨੀ, ਇਹ ਤਾਂ ਤੁਹਾਨੂੰ ਆਪ ਜਿਹੜਾ ਅਪਗ੍ਰੇਡ ਕਰਨਾ ਪਊਗਾ।
हाँ जी आप देख सकते हो तुम ट्रैक्टर आप पूरा खोलता है पोस्टमार्टम कर चुके ਆਪਾਂ ਇਹਦਾ ਤੇ ਆ ਤੁਸੀਂ ਵੇਖ ਸਕਦੇ ਹੋ ਇਹਦਾ ਰਿਸੀਵਰ ਹੈ ਜਿਹੜਾ 4.8 ਵੋਲਟ ਤੇ ਕੰਮ ਕਰਦਾ ਹੈ। ਉਸ ਤੋਂ ਉੱਤੇ ਜੇ ਵੋਲਟੇਜ ਦੋਗੇ ਤਾਂ ਸੜ ਜੂਗਾ। ਤੇ ਉਸ ਦੇ ਨਾਲ ਆਵੇ ਕੋਈ ਫਰੰਟ ਵਾਲੀ ਮੋਟਰ ਹੈ, ਇਹਦੇ ਵਿੱਚ ਜ਼ਿਆਦਾ ਕੋਈ ਗੇਅਰ ਨਹੀਂ ਹੈ। ਇੱਕ ਪੁਲੀ ਇੱਥੇ ਚੜੀ ਹੋਈ ਹੈ ਤੇ ਜਿਹੜੀ ਦੂਸਰੀ ਪੁਲੀ ਆ ਤੁਸੀਂ ਵੇਖ ਸਕਦੇ ਹੋ ਹਾਫ, ਠੀਕ ਹੈ ਜੀ। ਆ ਜਿਵੇਂ ਜੇ ਰਾਈਟ ਲੈਫਟ ਕਰਨਾ ਹੁੰਦਾ ਇਸ ਤਰ੍ਹਾਂ ਜਿਹੜਾ ਹੁੰਦਾ ਹੈ ਕੰਮ ਕਰਦਾ ਹੈ। ਆ ਮੋਟਰ ਇਹਨੂੰ ਇਦਾਂ ਘੁਮਾਉਂਦੀ ਹੈ ਤੇ ਉਸ ਦੇ ਨਾਲ ਹੀ ਚੱਲਦਾ ਹੈ। ਤੇ ਉਸ ਤੋਂ ਇਲਾਵਾ ਵਿੱਚ ਇੱਥੇ ਬਟਨ ਲੱਗਾ ਹੋਇਆ ਔਨ ਆਫ ਵਾਲਾ ਤੇ ਆ ਬੈਟਰੀ ਦੀਆਂ ਤਾਰਾਂ ਨੇ। ਤੇ ਆ ਜਿਹੜੀ ਮੋਟਰ ਹੈ ਆਪਣੀ ਪਿਛਲੇ ਟਾਇਰ ਦੀ ਹੈ, ਆ ਪਿਛਲੇ ਗੇਅਰ ਬਾਕਸ ਦੀ। ਗੇਅਰ ਬਾਕਸ ਵੀ ਤੁਸੀਂ ਵੇਖ ਲਿਆ ਵਿੱਚ 3 ਗੇਅਰ ਨੇ, ਇੱਕ ਆ ਗੇਅਰ ਹੈ ਤੇ 2 ਆ ਨੇ, ਇਸ ਕਰਕੇ ਜਿਹੜਾ ਇੰਨਾ ਪਾਵਰਫੁਲ ਨਹੀਂਗਾ। ਅੱਗੇ ਆਪਾਂ ਵੇਖਾਂਗੇ ਅਪਗ੍ਰੇਡ ਕਰਾਂਗੇ, ਵੱਡੇ ਗੇਅਰ ਲਾਵਾਂਗੇ। ਤੇ ਉਸ ਤੋਂ ਇਲਾਵਾ ਆ ਤੁਸੀਂ ਵੇਖ ਸਕਦੇ ਹੋ ਫਰੰਟ ਤੇ ਇੱਥੇ 2 ਲਾਈਟਾਂ ਨੇ, ਉਸ ਦੀਆਂ ਤਾਰਾਂ ਨੇ। ਤੇ ਉਸ ਦੇ ਨਾਲ ਜਿਹੜਾ ਇਹਦਾ ਐਂਟੀਨਾ ਹੁੰਦਾ ਰੇਂਜ ਵਾਲਾ, ਠੀਕ ਹੈ ਜੀ, ਉਹ ਇੱਦਾਂ ਇੱਥੇ ਲਾਇਆ ਹੋਇਆ। ਇਹਦੇ ਨਾਲ ਜਿਹੜਾ ਜ਼ਿਆਦਾ ਰੇਂਜ ਫੜਦਾ ਹੋਊਗਾ ਆਈ ਥਿੰਕ। ਬਾਕੀ ਇੱਥੇ ਲਾ ਚੁੱਕਿਆ ਤੁਸੀਂ ਵੇਖ ਸਕਦੇ ਹੋ, ਇੱਥੇ ਟਾਂਕਾ ਲੱਗਾ ਹੋਇਆ, ਜਿਹੜੀ ਤਾਰ ਹੈ ਐਂਟੀਨੇ ਵਾਲੀ ਇਹਦੇ ਨਾਲ ਲੱਗੀ ਹੋਈ ਹੈ। ਉਸ ਤੋਂ ਇਲਾਵਾ ਹੋਰ ਇਹਦੇ ਵਿੱਚ ਕੁਝ ਵੇਖਣ ਵਾਲਾ ਹੈ ਨਹੀਂਗਾ। ਆ ਤੁਸੀਂ ਟਾਇਰ ਵੇਖ ਸਕਦੇ ਹੋ, ਫਰੰਟ ਵਾਲੇ ਟਾਇਰ ਨੇ ਕਾਫੀ ਵਧੀਆ ਨੇ, ਗੁੱਡੀ ਨਹੀਂ ਵੱਡੀ ਨਹੀਂਗੀ ਪਰ ਠੀਕ ਠਾਕ ਹੈ। ਉਸ ਤੋਂ ਇਲਾਵਾ ਤੁਸੀਂ ਵੇਖ ਸਕਦੇ ਹੋ ਬੈਕ ਵਾਲੇ ਟਾਇਰ ਨੇ। ਅੱਗੇ ਆਉਣ ਵਾਲੀ ਵੀਡੀਓ 'ਚ ਆਪਾਂ ਆ 2 ਟਾਇਰ ਯੂਜ਼ ਕਰਨੇ ਨੇ, ਬੈਕ ਸਾਈਡ 'ਤੇ ਆ ਟਾਇਰ ਲਾਵਾਂਗੇ ਤੇ ਫਰੰਟ 'ਤੇ ਆ ਟਾਇਰ ਲਾ ਕੇ ਆਪਾਂ 4 ਵੀਲ ਜਿਹੜਾ ਇੱਕ ਟਰੈਕਟਰ ਬਣਾਉਣਾ ਹੈ, ਉਹ ਅੱਗੇ ਆਉਣ ਵਾਲੀਆਂ ਵੀਡੀਓ 'ਚ ਆਪਾਂ ਬਣਾਵਾਂਗੇ। ਫਿਲਹਾਲ ਤੁਸੀਂ ਆ ਵੇਖ ਸਕਦੇ ਹੋ ਟਰੈਕਟਰ, ਤੇ ਹੁਣ ਆਪਾਂ ਇਹਨੂੰ ਸਾਰਾ ਜੋੜ ਲੈਂਦੇ ਹਾਂ ਤੇ ਅੱਗੇ ਆਉਣ ਵਾਲੀ ਵੀਡੀਓ 'ਚ ਇਹਨੂੰ ਆਪਾਂ ਅਪਗ੍ਰੇਡ ਕਰਾਂਗੇ। ਫਿਲਹਾਲ ਇਹ ਜਿੱਦਾਂ ਤੁਸੀਂ ਵੇਖ ਸਕਦੇ ਹੋ 4.8 ਵੋਲਟ ਦੀ ਜਿਹੜੀ ਬੈਟਰੀ ਤੇ ਆਪਾਂ ਇਹਨੂੰ ਚਲਾ ਸਕਦੇ ਹਾਂ। ਅੱਗੇ ਆਉਣ ਵਾਲੇ ਵੀਡੀਓ 'ਚ ਆਪਾਂ ਵੱਡਾ ਰਿਮੋਟ ਲਾਵਾਂਗੇ, ਜਿਹਦੇ 'ਚ ਆਪਾਂ ਇਹਨੂੰ 12 ਵੋਲਟ ਤੱਕ ਵੀ ਚਲਾ ਕੇ ਵੇਖਾਂਗੇ ਇਹਦੀ ਸਪੀਡ ਕਿੰਨੀ ਕੁ ਹੈ। ਤੇ ਉਸ ਤੋਂ ਬਾਅਦ ਇਹਦਾ ਜਿਹੜਾ ਆਪਾਂ ਗੇਅਰ ਬਾਕਸ ਵੀ ਚੇਂਜ ਕਰਾਂਗੇ, ਉਹ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਤਾ ਲੱਗ ਜੂਗਾ। ਫਿਲਹਾਲ ਵੀਡੀਓ ਇੱਥੋਂ ਤੱਕ, ਕਿਸੇ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹੜੇ ਵੀ ਚੈਨਲ 'ਤੇ ਨਵੇਂ ਨੇ ਸਬਸਕ੍ਰਾਈਬ ਕਰ ਲਓ। ਇਸਦਾ ਜਿਹੜਾ ਮੈਂ ਆਨਲਾਈਨ ਇਹਨੂੰ ਕਿੱਦਾਂ ਖਰੀਦਣਾ ਉਸ ਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਦਾਂਗਾ ਵੀਡੀਓ ਦਾ, ਉਹਦੇ ਵਿੱਚ ਦੱਸਿਆ ਹੋਇਆ ਸਾਰਾ ਕੁਝ, ਤੇ ਤੁਸੀਂ ਉੱਥੇ ਆ ਕੇ ਚੈੱਕਆਊਟ ਕਰ ਸਕਦੇ ਹੋ।